ਗੁਰਦਿਆਲ ਸਿੰਘ, ਸਰਪੰਚ ਪਿੰਡ ਬਚਰੰਗਾ, ਬਚਰੰਗਾ ਜ਼ਿਲ੍ਹਾ ਜਲੰਧਰ। ਮੈਂ ਪਿੰਡ ਵਾਲਿਆਂ ਦਾ ਬਹੁਤ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਮੈਂ ਵੀ ਖਰਾ ਉਤਰਾਂਗਾ, ਪਿੰਡ ਗੌਰਮੈਂਟ ਕੋਲੋਂ ਗਰਾਂਟਾਂ ਲੈ ਕੇ ਪਿੰਡ ਦਾ ਵਿਕਾਸ ਕਰਾਵਾਂਗਾ। ਸਾਡੇ ਪਿੰਡ 'ਚ ਦੋ ਰਸਤੇ ਹੁਣ ਸੜਕਾਂ ਬਣਨ ਵਾਲੀਆਂ ਪਿੰਡ ਦੀਆਂ, ਉਹ ਬਣਾਈਆਂ। ਬਾਕੀ ਸ਼ਮਸ਼ਾਨ ਘਾਟ ਦੇ ਵਿੱਚ ਕੰਮ ਕਰਵਾਇਆ, ਧਰਮਸ਼ਾਲਾ ਦਾ ਕੰਮ ਕਰਵਾਇਆ, ਅਤੇ ਸਾਡੇ ਕੋਲ ਜਿਹੜੀ ਗ੍ਰਾਂਟ ਸੀਗੀ ਉਹ ਖਤਮ ਹੋ ਚੁੱਕੀ ਆ, ਅਤੇ ਹੁਣ ਜਿਹੜਾ ਗੌਰਮੈਂਟ ਸਾਨੂੰ ਦਊਗੀ ਅਸੀਂ ਉਹਦੇ ਵਾਸਤੇ ਤਹਿ ਦਿਲੋਂ ਕੰਮ ਕਰਕੇ ਪਿੰਡ ਦਾ ਵਿਕਾਸ ਕਰਾਂਗੇ। ਪ੍ਰਾਇਮਰੀ ਸਕੂਲ ਦੀ ਹਾਲਤ, ਇਮਾਰਤ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ, ਬੱਚਿਆਂ ਨੂੰ ਹਰ ਟਾਈਮ ਖਤਰਾ ਰਹਿੰਦਾ ਹੈ, ਅਤੇ ਇਸ ਕਰਕੇ ਸਾਨੂੰ ਸਰਕਾਰੀ ਮਹਿਕਮਾ ਜਿਹੜਾ ਸਿੱਖਿਆ ਵਿਭਾਗ ਆ, ਇਹ ਸਾਨੂੰ ਗ੍ਰਾਂਟ ਭੇਜ, ਇਹਨਾਂ ਕੋਲੋਂ ਗ੍ਰਾਂਟ ਮਿਲਣੀ ਚਾਹੀਦੀ ਹੈ, ਅਤੇ ਸਕੂਲ ਦਾ ਜਿਹੜਾ ਹਾਲਤ ਹੈ ਸੁਧਾਰ ਹੀ ਜਾਵੇ। ਬਾਸਮਤੀ ਅਤੇ ਮੱਕੀ ਦਾ ਰੇਟ ਗੌਰਮੈਂਟ ਨੂੰ ਫਿਕਸ ਕਰਨਾ ਚਾਹੀਦਾ ਹੈ, ਇਸ ਕਰਕੇ ਕਿਉਂਕਿ ਹੁਣ ਮਨ ਮਰਜ਼ੀ ਨਾਲ ਰੇਟ ਲਾਉਂਦੇ ਬਾਸਮਤੀ ਦਾ, ਅਤੇ ਮੱਕੀ ਦਾ ਵੀ ਮਨ ਮਰਜ਼ੀ ਨਾਲ ਜੀ ਰੇਟ ਲਾਉਂਦੇ ਆ। ਜੇ ਅਗਰ ਸਹੀ ਗੌਰਮੈਂਟ ਰੇਟ ਲਾਏਗੀ ਤਾਂ ਆਪੇ ਲੋਕ ਝੋਨਾ ਬੀਜਣੋਂ ਹਟ ਜਾਣਗੇ, ਅਤੇ ਬਾਸਮਤੀ ਅਤੇ ਮੱਕੀ ਬੀਜਣਗੇ, ਅਤੇ ਪਾਣੀ ਵੀ ਜਿਹੜਾ ਆ ਨੀਚੇ ਜਾਣੋਂ ਬੰਦ ਹੋ ਜਾਏਗਾ। ਫਸਲਾਂ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਹੈਗੀਆਂ ਆ, ਉਹਦਾ ਬੀਮਾ ਹੋਣਾ ਚਾਹੀਦਾ ਹੈ, ਸਰਕਾਰ ਦੇ ਸਰਕਾਰ ਕਰੇ ਬੀਮਾ, ਅਤੇ ਉਹਨੂੰ ਮੁਆਵਜ਼ਾ ਪੂਰਾ ਮਿਲੇ। ਗੰਨਾ ਮਿਲ ਦੇ ਵਿੱਚ ਲੋਕਾਂ ਦਾ ਪੈਸਾ ਬਹੁਤ ਫਸ ਚੁੱਕਾ ਹੈ, ਇਸ ਕਰਕੇ ਸੈਂਟਰ ਗੌਰਮੈਂਟ ਨੂੰ ਅਤੇ ਪੰਜਾਬ ਗੌਰਮੈਂਟ ਨੂੰ ਇਹਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜ਼ਿਮੀਂਦਾਰਾਂ ਨੂੰ ਪੈਸਾ ਮਿਲੇ, ਔਰ ਅੱਗੇ ਤੋਂ ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਹੋਣੀ ਚਾਹੀਦੀ ਹੈ, ਨਹੀਂ ਤਾਂ ਜ਼ਿਮੀਂਦਾਰ ਖੁਦਕੁਸ਼ੀਆਂ ਕਰਦੇ ਆ, ਅਤੇ ਇਸੇ ਕਰਕੇ ਕਰਦੇ ਆ।